آغاجی سید تاج میر شاہ مرحوم پشور دے ایک معزز سادات کرانے 13 جون 1928 پیدا ہوئے آغاجی تاج میر شاہ دا شمار انہاں چند لوگا چوں ہوئے جنہاں نے بھرپور زندگی گزاری آغاجی نے قومی ترقی فلاح و بہبود دے کمج بڑھ چڑھ کے حصہ لیتا آغاجی تاج میر شاہ نہایت کوہنہ مشق صنعتکار مدبر سیاستدان اعلی درجے دے بینکار ایک بلند پایا صحافی تے سرکردہ سماجی کارکن ہے آغا جی دی زندگی دے مختلف پہلو لیکن سب سے پہلے اسی انہاں دے کاروباری زندگی تے گل کر سی تاکہ لوگاں نوں پتہ چل سکے کہ او کاروبار کتنی فہم و فراست رکھ دے آغا جی تاج میر شاہ خیبر پختونخوا دے ہی کیجئے قداور فرزندہ نام ہے جس نے ایک پسماندہ صوبے صنعت و تجارت نو فروغ دینے واسطے بے مثال ذہانت تے شبانہ روز محنت دے نال کامیابی دی لازوال مثال قائم کی جڑا تو نے ذکر کیتا نے جی انہاں دا کاروباری لحاظ نال اس کر گل دا جڑا سب سے بڑے استاد ہیں جی او کراچی دے کاروباری ہیں گل اپنی بڑی ینگ ایج کر کراچی چلے گئے اور کراچی دے وپاریاں نے انہوں نے کافی ٹائم گزارا وہ کر ہارڈ ویئر دے لوگ ہے وہ کر انڈسٹری دے لوگ ہے وہ کر یہ جلا تسی ذکر کرتے پے ہو کتنے آ کہ انہوں نے جلا وہ کتنے معاشی طور دے وہ سب کچھ کراچی چ سیکھا ہے اور انہوں نے پریکٹیکل زندگی جڑی ہے کراچی کر کاروباری نظام دے کر اور تمہیں پتہ ہے کراچی دے کاروباری جڑے نے وہ اج بھی تسی دیکھو تو سارا کوئی کمپیریزن نہیں ہے انہوں نے جلا کراچی کا کاروباری ہے اسی اس پاس کچھ بھی نہیں ہے ایگزیکٹلی یہی پوزیشن اس وقت بھی ہے لیکن انہوں کی گریٹنس یہ ہے کہ اتوں سیکھ کے آئے طریقہ دیکھ کے آئے وہ آ کے انہوں نے اتنے پھر اس صوبے انہوں یہ کہ جی نہ اپنے بچوں کو دکھ رہے ہیں یا اپنے بھتیجے کو دس رہے نہیں انہوں نے سارے پشاور کے جتنے کاروباری لوگ انہوں نے یہ شے بڑھائی پھر انہوں کا ایکسپوجر اتنا زیادہ ہوا کہ آر سی ڈی چیمبر آف کامرس کے پریزیڈنٹ بھی وائس پریزیڈنٹ سوری رہے 3 سال اور اس چیمبر بنانے کے کار میرے والد صاحب کا اور پھل بادشاہ جی کا اور گل گھی میلے دے بڑے مشہور ہوں انہوں کا بڑا ہاتھ ہے انہوں نے بڑے پائیے پھل بادشاہ پاکستان کے نامی گرامی صنعتکار ہیں کریم انڈسٹریز کی بنیاد پھل بادشاہ نے رکھی ہے جس کے کار تاج میر شاہ جی کی پوری سپورٹ انہوں نے نال آئی تاج میر شاہ جی جس وقت کریم انڈسٹریز بن رہی تو تاج میر شاہ جی جا کے ساری اس انڈسٹری کی کنسٹرکشن کے سپرویژن اس کی مشینری کی انسٹالیشن کے سپرویژن وہ ساری تاج میر شاہ جی کے ذریعے ہوتی ہے جتنے نوشہر انجینئرنگ دے یا کریمی انڈسٹریز دے اہم معاملات ہوں دے وہ پھل تاج میر شاہ آغا جی ڈیل کر دے آئے تاج میر شاہ آغا جی اپنی جوانی دے آیام دے چکر کراچی ہوں دے آئے تے کراچی سی وہ اتھو سی ہارڈ ویئر دا سامان خرید کے تے ظفر آغا جی نے پشاور پہ جوانے ہوں دے آئے تے ظفر آغا جی پھر اتھے اپنا کاروبار چلانے ہوں دے آئے جدو نوشر کریم انڈسٹریز کے بنی تو پھر او پشاور شفٹ کر آئے آغا جی دی اگر کاروباری زندگی تے نظر کری تو سال 1957 سی سال 1972 تک کریم انڈسٹریز دے ڈائریکٹر 1960 سی 1971 تک موسن برادرز لمیٹڈ دے ڈائریکٹر سال 1978 سی سال 1995 تک کارکن لمیٹڈ دے ڈائریکٹر رہے آغا جی تاج میر شاہ نے سال 1973 سرحد بینک لمیٹڈ دی بنیاد بھی رکھی اسی طرح آغا جی نے سعودی عرب دی ایک کمپنی الگیبلن دے سال 1976 سی سال 1981 تک جنرل مینیجر تے ساگر گروپ آف کمپنیز دے ڈپٹی مینیجنگ ڈائریکٹر بھی رہے فخر سادات آغا جی تاج میر شاہ نے یورپ مشرق وسطی دے ملکاں دا دورہ بھی کیتا 1988 چ کریمی میکنائز پرائیویٹ لمیٹڈ دے ڈائریکٹر تے پھر سال 1986 چ کریمی انٹرپرائزز لمیٹڈ دے ڈائریکٹر بنے آغا جی دی صلاحیتاں دا اعتراف خیبر پختونخوا دی تاجر کمیونٹی تے حکومت دے وقت بدستور کردے رہے تاجر کمیونٹی دے مختلف فورمز تے انہاں نے اپنا بہترین کردار ادا کیتا سال 1976 چ انہاں نوں فیڈریشن آف پاکستان چیمبر آف کامرس اینڈ انڈسٹریز دے نائب صدر تے سال 1976 چ 2 سال وسے آر سی ڈی چیمبر آف کامرس اینڈ انڈسٹریز دے صدر دی حیثیت نال بھی منتخب کیتا گیا آغا جی تاج میر شاہ سرحد چیمبر آف کامرس اینڈ انڈسٹریز دے 5 دفعہ صدر بھی رہے سال 1965, 1966, 1969, 1970 تے سال 1971 تک اس ایوان دی صدارت دا شرف بھی آغا جی تاج میر شاہ نو حاصل رہا تے بزنس کمیونٹی دی بہتری تے فلاح بہبود وسے انہوں نے کم کیتا آغا جی دے دور نو اج بھی بزنس کمیونٹی انتہائی نظر دی نکاح نال دیکھدی ہے
उस दौर के विचकार भी जफर आगा जी ने तजमे शाह आगा जी ने जिथे भी अगर उन्होंने अपनी अंग की गल करने की जरूरत पी है तो उन्होंने उस वक्त डिकलॉग की है। उस जमाने के विचकार घ्यो की कीमत बढ़ गई, घ्यो की कीमत बढ़ गई जी कि वो नाजायज गई जी हुकूमत ने बदाई गई। तो तजमे शाह आगा जी ने चैंबर के प्लेटफॉर्म के उत्तों खलो के किया कि जी ये तुमने ये कीमत गलत वधाई है, असी तुहानू इसी घट कीमत तो दे सकते हैं। उन्होंने इस बयान के उत्तों बड़ी नाराजगी हुकूमत के हल्के देकर हुई। तजमे शाह आगा जी ने तजमे शाह आगा जी की काफ़ी उन्होंने बस फोर्स की कि भाई तेने एक बयान देता है, लेकिन तजमे शाह आगा जी अपने बयान से डटे रहे। उन्होंने कहा कि जी तुम मेरी कौम न पे ज्यादा करते पे हो, एक चीज़ अगर असी सस्ती दे सकते हैं तो असी महंगी इसे क्यों करिए। आगा जी सरहद चैंबर ऑफ कॉमर्स, पाकिस्तान चैंबर ऑफ कॉमर्स, ईरान पाकिस्तान ते तुर्की दे ऐवान हाय सनत तिजारत दी सदारत दे नाल नाल इंटरनेशनल चैंबर ऑफ कॉमर्स एंड इंडस्ट्रीज दे नायब सदर भी रहे। आपने बेइंतहा बेरूनी ममालिक दे दौरे कीते ते उथे पाकिस्तान दी नुमाइंदगी ते पाकिस्तान दा नाम रोशन कीता। आगा जी दी जिंदगी दा इक पहलू उन्हां दी सहाफती जिंदगी दा भी है। उन्होंने अपनी जिंदगी दे आखिरी चंद सालां च इस मैदान च भी अपनी काबिलियत दा लोहा मनवाया। किस्सा कुछ इस तरह वे कि रोजनामा मशरक नेशनल प्रेस ट्रस्ट का अखबार आया जिहड़ा लाहौर कराची पिशोर ते कोयटा सी बयक वक्त शाया हुंदा है। अयूब खान दे दौर इक्तदार खत्म होने नाल ही नेशनल प्रेस ट्रस्ट भी खत्म हो गया ते फैसला किया गया कि मशरक नू फरोख्त किया जाए। तो साल 1994 आगा जी ताजमे शाह ने रोजनामा मशरक की बागडोर संभाली। शबीरो जिस टाइम नमाज से जाते उन्होंने इतने मस्जिद बढ़ाई, मस्जिद के कार वर्करा नाल खुद नमाज पढ़ी, वर्करा ने उन्होंने मसाइल पूछना, यानी इससे ज़्यादा की हो सी कि कार से खाना आंदा है तो स्टाफ के ना आगा जी के कारों खाना आंदा होंगे तो स्टाफ के नाल बैठ के खाना खाते, वो स्टाफ ने बाकायदा बुलाते होंगे, फोन करते हैं कि भीतर ले आओ खाना तैयार है। बाहर निकलते हर वर्कर से पूछती, यानी अगर वर्कर ने उसने काम किया तो उसने भी वर्कर्स को प्रोवाइड किया ना, वो प्यार और मोहब्बत उन्हें इतना प्यार मोहब्बत दी है। मनु एक दिन किया इसके प्रेस के विचकार आ जा तू जरा प्रेस का काम सा, मैं रात में गयों तो बस 9 बजे इतना शानदार खाना उन्हें कार से भिजवाया। तो उन ये चीज़ें उन्हें दिखा रही हैं उन्हें जी वही वर्कर्स के नाल, यानी वर्कर के नाल अपने नुमाइंदे नाल अपने न्यूज जनल यकीन कर शबीर वो फोन कर दौंद है नुमाइंदे कि भाई की हिसाब है, कोई तकलीफ तो नहीं, मसला तो नहीं गा, कोई है तो मैं बता। इस तरह वर्कर जो प्यार है वह प्यार बमुश्किल कोई मालिक अपने वर्कर दे सकते। उसकी वजह यह है कि अज तो कल आगा जी के बारे में कार किसी वर्कर जोड़े छोड़ के चले गए, जड़े बाहर चले गए, जड़े हैं कोई इजा बंदा नहीं गा जो आगा जी के बारे कोई गल कर सके। ਬਾਰੂ ਚਲਾਣਾ ਆਗਾ ਜੀ ਵਾਸਤੇ ਇੱਕ ਨਵਾਂ ਕੰਮ ਆਇਆ, ਲੇਕਿਨ ਉਹਨਾਂ ਨੇ ਆਪਣੀ ਫਹਿਮ ਫਰਾਸਤ ਸੀ ਨਾਮੁਮਕਿਨ ਨੂੰ ਮੁਮਕਿਨ ਬਣਾ ਦਿੱਤਾ। ਦਿਨ ਰਾਤ ਦੀ ਅਨਥਕ ਕੋਸ਼ਿਸ਼ਾਂ ਨਾਲ ਆਵਾਮ ਦੇ ਇਤਮਾਦ ਨੂੰ ਜਿੱਤਣ 'ਚ ਕਾਮਯਾਬ ਹੋਏ। ਆਗਾ ਜੀ ਮਸ਼ਰਕ ਦੀ ਤਰੱਕੀ ਵਾਸਤੇ ਦਿਨ ਰਾਤ ਕੰਮ ਕਰਦੇ ਹਨ। ਜਦੋਂ ਉਹਨਾਂ ਨੇ ਇਸ ਅਖਬਾਰ ਨੂੰ ਖਰੀਦਾ ਤੇ ਇਸ ਅਖਬਾਰ ਤੇ ਸਰਕਾਰ ਦੀ ਛਾਪ ਆਈ ਤੇ ਇਸ ਛਾਪ ਨੂੰ ਉਤਾਰਨੇ ਵਾਸਤੇ ਉਹਨਾਂ ਨੇ ਹਰ ਸਤਹ ਤੇ ਫੋਰਮ ਕੀਤੇ ਤੇ ਲੋਕਾਂ ਨੂੰ ਬਾਵਰ ਕਰਾਉਣੇ ਦੀ ਕੋਸ਼ਿਸ਼ ਕੀਤੀ ਕਿ ਮਸ਼ਰਕ ਇੱਕ ਆਜ਼ਾਦ ਤੇ ਅਵਾਮੀ ਅਖਬਾਰ ਹੈ। ناظرین آغا جی سید تاجمی شاہ ایک کوہنمٹ سنتکار ہے تو اس اندازہ اس سے لگایا جا سکتا ہے کہ صوبے دی معیشت دی بہتری وسے آغا جی نے بے پناہ کم کیتا۔ ایک سنتکار دے نال نال آغا جی ایک بہترین صحافی بھی آئے۔ انہیں دی صحافتی بصیرت دے حوالے نال ایک واقعہ میں تہانوں بتانا وا۔ جس ٹائم آغا جی نے مشرق دی بھاگ دوڑ اپنے ہتھاں لی تھی تے اے انہاں دنوں دا واقعہ ہے کہ صوبائی حکومت ایک پن بجلی منصوبے دا افتتاح کرن لگی
ਆਗਾ ਜੀ ਆਪ ਐਜ਼ ਏ ਰਿਪੋਰਟਰ ਗਏ ਉਸ ਪ੍ਰੈਸ ਕਾਨਫਰੰਸ ਵਿੱਚ ਅਤੇ ਉਸ ਪ੍ਰੈਸ ਕਾਨਫਰੰਸ ਵਿੱਚ ਉਹ ਜਿਹੜਾ ਜਿਹੜੀ ਕੈਨੇਡੀਅਨ ਫਰਮ ਆਈ ਉਸਦੇ ਅਫਸਰਾਨ ਮੌਜੂਦ ਹੈ ਕੈਨੇਡੀਅਨ ਸਫੀਰ ਉਸ ਵਿੱਚ ਮੌਜੂਦ ਹੈ ਸੈਕਟਰੀ ਉਸ ਵਿੱਚ ਮੌਜੂਦ ਹੈ ਵਜ਼ਰਾ ਉਸ ਵਿੱਚ ਮੌਜੂਦ ਹੈ ਅਤੇ ਦਾਈਆ ਸ਼ੁਰੂ ਹੋਇਆ ਅਤੇ ਮੁਕੰਮਲ ਡਿਮੋਸਟਰੇਸ਼ਨ ਜਿਸ ਟਾਈਮ ਉਹ ਦਿੰਦੇ ਪਏ ਪ੍ਰੈਜੈਂਟੇਸ਼ਨ ਉਸ ਮਨਸੂਬੇ ਦੇ ਹਵਾਲੇ ਨਾਲ ਅਤੇ ਉੱਥੇ ਆਗਾ ਜੀ ਕੈਲਕੂਲੇਸ਼ਨ ਵੀ ਕਰਨੇ ਲੱਗੇ ਕਿਉਂਕਿ ਦਾਅਵਾ ਉਸ ਵਕਤ ਦੀ ਹਕੂਮਤ ਦੇ ਆਇਆ ਕਿ ਇਸ ਮਨਸੂਬੇ ਸੀ ਹਕੂਮਤ ਨੂੰ ਫਾਇਦਾ ਹੋ ਸੀ ਅਤੇ ਫੀ ਯੂਨਿਟ ਇੱਕ ਰੁਪਏ ਦਾ ਫਾਇਦਾ ਮਿਲ ਸੀ ਚੂੰਕਿ ਆਗਾ ਜੀ ਦੀ ਆਲਰੇਡੀ ਇੱਕ ਕਾਰੋਬਾਰੀ ਜ਼ਹਿਨੀਅਤ ਵੀ ਆਈ ਆਗਾ ਜੀ ਨੇ ਫੌਰੀ ਤੌਰ 'ਤੇ ਕੈਲਕੂਲੇਸ਼ਨ ਸ਼ੁਰੂ ਕਰ ਦਿੱਤੀ ਕੈਲਕੂਲੇਸ਼ਨ ਕਰਨ ਤੋਂ ਬਾਅਦ ਆਗਾ ਜੀ ਨੇ ਫੌਰੀ ਤੌਰ 'ਤੇ ਉੱਥੇ ਇੱਕ ਆਵਾਜ਼ 'ਤੇ ਇੱਕ ਸਵਾਲ ਉਠਾਇਆ ਅਤੇ ਆਗਾ ਜੀ ਨੇ ਆਪਣਾ ਪੂਰੀ ਕੈਲਕੂਲੇਸ਼ਨ ਉਹਨਾਂ ਦੇ ਸਾਹਮਣੇ ਰੱਖੀ ਅਤੇ ਉਹਨਾਂ ਨੂੰ ਇਹ ਸਾਬਿਤ ਕੀਤਾ ਕਿ ਇਹ ਮਨਸੂਬਾ ਸੂਬੇ ਦੀ ਮਫਾਦ ਵਿੱਚ ਨਹੀਂ ਇਸ ਮਨਸੂਬੇ ਸੀ ਹਕੂਮਤ ਨੂੰ ਫੀ ਯੂਨਿਟ ਮੁਨਾਫਾ ਨਹੀਂ ਬਲਕਿ ਫੀ ਯੂਨਿਟ ਇੱਕ ਰੁਪਏ ਦਾ ਨੁਕਸਾਨ ਹੋ ਸੀ ਉਸ ਵਕਤ 'ਤੇ ਮੌਜੂਦ ਜਿੰਨੇ ਵੀ ਉੱਥੇ ਕੈਨੇਡੀਅਨ ਫਰਮ ਦੇ ਲੋਕ ਆਏ ਸੂਬਾਈ ਵਜ਼ਰਾ ਆਏ ਅਤੇ ਆਗਾ ਜੀ ਦਾ ਤਖਮੀਨਾ ਉੱਥੇ ਸੱਚ ਸਾਬਿਤ ਹੋਇਆ ਅਤੇ ਇਸ ਮਨਸੂਬੇ ਨੂੰ ਹਮੇਸ਼ਾ ਵਾਸਤੇ ਬੰਦ ਕਰ ਦਿੱਤਾ ਗਿਆ ਨਾਜ਼ਰੀਨ ਸਨਅਤਕਾਰੀ ਦੇ ਮੈਦਾਨ ਵਿੱਚ ਆਗਾ ਜੀ ਦਾ ਬਹੁਤ ਜ਼ਿਆਦਾ ਖਿਦਮਤ ਆਈਆਂ ਲੇਕਿਨ ਇਸ ਵਾਕਿਆ 'ਚ ਇਹ ਪਤਾ ਚੱਲਦਾ ਹੈ ਕਿ ਜਿਸ ਟਾਈਮ ਆਗਾ ਜੀ ਨੇ ਇਸ ਅਖਬਾਰ ਨੂੰ ਲਿਤਾ ਆਇਆ ਅਤੇ ਲੋਕ ਇਹ ਕਹਿੰਦੇ ਆ ਕਿ ਸ਼ਾਇਦ ਆਗਾ ਜੀ ਨੂੰ ਸਹਾਫ਼ਤੀ ਮੈਦਾਨ ਵਿੱਚ ਇਤਨਾ ਤਜਰਬਾ ਨਹੀਂ ਲੇਕਿਨ ਇਸੀ ਆਗਾ ਜੀ ਦੀ ਸਹਾਫ਼ਤੀ ਬਸੀਰਤ ਦਾ ਇਹ ਨਤੀਜਾ ਹੋਇਆ ਕਿ ਸੂਬੇ ਨੂੰ ਜਿੱਥੇ ਉਹਨਾਂ ਨੇ ਮਈਸ਼ਤ ਦੀ ਬਿਹਤਰੀ ਵਾਸਤੇ ਕੰਮ ਕੀਤਾ ਸੂਬੇ ਨੂੰ ਮਾਸ਼ੀ ਬੁਹਰਾਨ ਸੀ ਬਚਾਇਆ ਇੱਥੇ ਵੀ ਉਹਨਾਂ ਨੇ ਸਹਾਫ਼ਤੀ ਮੈਦਾਨ ਵਿੱਚ ਵੀ ਸੂਬਾਈ ਹਕੂਮਤ ਨੂੰ ਇੱਕ ਵੱਡੀ ਗਲਤੀ ਕਰਨੀ ਸੀ ਰੋਕ ਦਿੱਤਾ ਆਗਾ ਜੀ ਨੇ ਅਖਬਾਰ ਦੀ ਤਰੱਕੀ ਵਾਸਤੇ ਸੂਬੇ ਦੇ ਮੁਖਤਲਿਫ ਜ਼ਿਲ੍ਹਿਆਂ ਦੇ ਦੌਰੇ ਵੀ ਕੀਤੇ ਉਹਨਾਂ ਨੂੰ ਸਹਾਫ਼ਤ ਦਾ ਕੋਈ ਤਜਰਬਾ ਨਹੀਂ ਆਇਆ ਲੇਕਿਨ ਉਸਦੇ ਬਾਵਜੂਦ ਉਹਨਾਂ ਨੇ ਮਸ਼ਰਿਕ ਪਸ਼ੋਰ ਨੂੰ ਖਰੀਦ ਦਿੱਤਾ ਅਤੇ ਇਸ ਇਦਾਰੇ ਨੂੰ ਚਲਾਉਣ ਵਿੱਚ ਮਸਰੂਫ ਹੋ ਗਏ 1995 ਵਿਚਕਾਰ ਜੂਨ 1995 ਵਿਚਕਾਰ ਆਗਾ ਜੀ ਨੇ ਇਸ ਅਖਬਾਰ ਨੂੰ ਖਰੀਦਿਆ ਉਸਦੇ ਬਾਅਦ ਉਹਨਾਂ ਨੇ ਜਿਹੜਾ ਪਹਿਲਾ ਦਿਨ ਹੈ ਨਾ ਪਹਿਲਾ ਇੰਪਰੈਸ਼ਨ ਜਿਹੜਾ ਉਹਨਾਂ ਦਾ ਆਇਆ ਉਹ ਬਹੁਤ ਜ਼ਬਰਦਸਤ ਹੈ ਯਾਨੀ ਕਾਰਕੁਨ ਸਰਕਾਰੀ ਉਸ 'ਚ ਜਾਂਦਾ ਹੈ ਪ੍ਰਾਈਵੇਟ ਇਦਾਰੇ ਜਾਂਦਾ ਹੈ ਤਾਂ ਉਸਨੂੰ 20,000 ਮੁਸ਼ਕਲਾਂ ਹੋਣਗੀਆਂ ਯਾਰ ਕਿਸ ਤਰ੍ਹਾਂ ਦੀ ਸ਼ਖਸੀਅਤ ਲੇਕਿਨ ਆਗਾ ਜੀ ਇਤਨਾ ਮਿਲਨਸਾਰ ਇਤਨਾ ਪਿਆਰ ਕਰਨ ਵਾਲਾ ਬੰਦਾ ਹੈ ਕਿ ਪਹਿਲੇ ਦਿਨ ਸਾਨੂੰ ਮਹਿਸੂਸ ਹੀ ਨਹੀਂ ਹੋਇਆ ਕਿ ਅਸੀਂ ਇਸ ਤਰ੍ਹਾਂ ਪ੍ਰਾਈਵੇਟ ਵਿੱਚ ਘਰ ਸ਼ਿਫਟ ਹੋ ਗਏ ਉਹਨਾਂ ਨੇ ਆਉਣੇ ਦੇ ਨਾਲ ਜਿਹੜਾ ਅਤੇ ਸਾਰੇ ਵਰਕਰਸ ਦੀ ਮੀਟਿੰਗ ਬੁਲਾਈ ਉਹਨੇ ਗੱਲ ਕੀਤੀ ਕਿ ਬਈ ਮੈਨੇ ਇਹ ਚੀਜ਼ ਖਰੀਦ ਦਿੱਤੀ ਹੈ ਤੁਸੀਂ ਮੇਰੇ ਸਾਥੀ ਹੋ ਤੁਸੀਂ ਮੇਰੇ ਨਾਲ ਚੱਲ ਸੋ ਤੁਹਾਨੂੰ ਹੀ ਅਖਬਾਰ ਨੂੰ ਚਲਾਉਣਾ ਹੈ ਮੈਂ ਚੁੱਕਿ ਨਵਾਂ ਇਸ ਫੀਲਡ ਦੇ ਵਿਚਕਾਰ ਅਤੇ ਤੁਸੀਂ ਮੇਰਾ ਸਾਥ ਦੇ ਸੋ ਅਤੇ ਇਹ ਹੈ ਕਿ ਵਰਕਰਸ ਨੇ ਵੀ ਉਸਦਾ ਸਾਥ ਦਿੱਤਾ ਬੜੇ ਅੱਛੇ ਤਰੀਕੇ ਦਾ ਉਹ ਉਹਨਾਂ ਦਾ ਤਰੀਕਾ ਹੁੰਦਾ ਰੂਟੀਨ ਦੇ ਵਿਚਕਾਰ ਉਹ ਸੁਬਾਹ ਆ ਕੇ ਸੀਨੀਅਰ ਸਟਾਫ ਦੇ ਨਾਲ ਮੀਟਿੰਗ ਕਰਦੇ ਤੂੰ ਯਕੀਨ ਕਰ ਜਦੋਂ ਪਹਿਲੀ ਮੀਟਿੰਗ ਦੇ ਵਿਚਕਾਰ ਅਸੀਂ ਬੈਠੇ ਹਾਂ ਮੈਨੂੰ ਸਮਝ ਹੀ ਨਹੀਂ ਪਈ ਕਿ ਅਗਰ ਜੀ ਇਸ ਫੀਲਡ ਦੇ ਵਿਚਕਾਰ ਨਹੀਂ ਉਹਨਾਂ ਨੇ ਇਤਨੇ ਆਰਾਮ ਦੇ ਉੱਤੇ ਇਤਨੇ ਰਿਲੈਕਸ ਤਰੀਕੇ ਦੇ ਉੱਤੇ ਉਹ ਮੀਟਿੰਗ ਕੀਤੀ ਹੈ ਕਿ ਉਹਦੇ ਘਰ ਸਾਨੂੰ ਇਹ ਸਮਝ ਨਹੀਂ ਪਈ ਕਿ ਇਸ ਫੀਲਡ ਦੇ ਵਿਚਕਾਰ ਬਿਲਕੁਲ ਨਹੀਂ ਬਣੇ ਬੜੇ ਅੱਛੇ ਸਵਾਲਾਤ ਬੜੇ ਅੱਛੇ ਉਹ ਕਰਦੇ ਯਾਨੀ ਉਹ ਇਸ ਤਰ੍ਹਾਂ ਸਵਾਲ ਕਰਦੇ ਕਿ ਉਸ ਟਾਈਮ ਦੇ ਸੀਨੀਅਰ ਲੋਕ ਵੀ ਉਸਨੂੰ ਦੇਖਦੇ ਇੱਕ ਦੂਜੇ ਕਿ ਯਾਰ ਇੱਕ ਹੀ ਬੜੇ ਅੱਛੇ ਤਰੀਕੇ ਨਾਲ ਉਹਨੂੰ ਮਿਲਦੇ ਕਾਰਕੁਨਾਂ ਨੇ ਉਹਨਾਂ ਨੂੰ ਕਰਦੇ ਕਾਰਕੁਨਾਂ ਯਾਨੀ ਉਹਨਾਂ ਦੀ ਫਹਿਮ ਫਰਾਸਤ ਇਤਨੀ ਹੈ ਨਾ ਕਿ ਇੱਕ ਵਕਤ ਦੇ ਵਿਚਕਾਰ ਜਦੋਂ ਉਹਨਾਂ ਨੇ ਅਖਬਾਰ ਖਰੀਦਿਆ ਇੱਕ ਨਵਾਂ ਅਖਬਾਰ ਆਇਆ ਉਸ ਵਿਚਕਾਰ ਪਿਸ਼ਾਵਰ ਦੇ ਵਿਚਕਾਰ ਉਸ ਟਾਈਮ ਵਫਾਕ ਦੇ ਬੜੇ ਵੱਡੇ ਵੱਡੇ ਅਖਬਾਰ ਆ ਤੁਹਾਨੂੰ ਅਤੇ ਉਸ ਉਹਨਾਂ ਅਖਬਾਰਾਂ ਦਾ ਮੁਕਾਬਲਾ ਕਰਨਾ ਇੱਕ ਨਵੇਂ ਬੰਦੇ ਦੇ ਵਾਸਤੇ ਕੰਮ ਨਹੀਂ ਮਸ਼ਰਿਕ ਦੇ ਇੰਤਜ਼ਾਮ ਸੰਭਾਲਣ ਤੋਂ ਬਾਅਦ ਆਗਾ ਜੀ ਨੇ ਕਿਸੇ ਮੁਲਾਜ਼ਮ ਨੂੰ ਫਾਰਗ ਨਹੀਂ ਕੀਤਾ ਅਤੇ ਸਹਾਫ਼ਤ 'ਚ ਇਤਨੀ ਗਹਿਰੀ ਦਿਲਚਸਪੀ ਲੈਣੇ ਲੱਗੇ ਕਿ ਬਾਕਾਇਦਾ ਰਿਪੋਰਟਿੰਗ ਕਰਦੇ ਆਏ ਆਗਾ ਜੀ ਤਾਜਮੀਰ ਸ਼ਾਹ ਨੇ ਰੋਜ਼ਨਾਮਾ ਮਸ਼ਰਿਕ ਜਿਹੜਾ ਖਤਮ ਹੋ ਚੁੱਕਾ ਆ ਇਸ ਇਦਾਰੇ ਨੂੰ ਕਾਮਯਾਬੀ ਨਾਲ ਚਲਾਇਆ ਅਤੇ ਸਹਾਫ਼ਤ ਦੀ ਦੁਨੀਆ 'ਚ ਉਹ ਸ਼ਾਨਦਾਰ ਮਿਸਾਲ ਕਾਇਮ ਕੀਤੀ ਜਿਸ ਦੀ ਨਜ਼ੀਰ ਨਹੀਂ ਮਿਲਦੀ ਆਗਾ ਜੀ ਤਾਜਮੀਰ ਸ਼ਾਹ ਦਾ ਕਾਰ ਕਰੀਮੀ ਹਾਊਸ ਸ਼ਹਿਰ ਦੀ ਸਿਆਸੀ ਅਤੇ ਸਕਾਫਤੀ ਸਰਗਰਮੀਆਂ ਦਾ ਗੜ ਆਇਆ ਕਰੀਮੀ ਹਾਊਸ ਦਾ ਦਸਤਖਾਨ ਦਾ ਜਿਹੜਾ ਤੁਹਾਨੂੰ ਜ਼ਿਕਰ ਕੀਤਾ ਨਾ ਜੀ ਅਤੇ ਇਹ ਇੱਕ ਬੜਾ ਲੀਥਲ ਕੰਬੀਨੇਸ਼ਨ ਹੈ ਤਿੰਨ ਭਾਈਆਂ ਦਾ ਜਨਾਬ ਸੈਦ ਫੁੱਲ ਬਾਦਸ਼ਾਹ ਸਾਹਿਬ ਖੁਦਾ ਬਖਸ਼ੇ ਉਹਨਾਂ ਨੂੰ ਜਨਾਬ ਸੈਦ ਜ਼ਫਰ ਅਲੀ ਸ਼ਾਹ ਸਾਹਿਬ ਅੱਲਾਹ ਤਾਲਾ ਉਹਨਾਂ ਨੂੰ ਮਫਰਤ ਅਦਾ ਫਰਮਾਵੇ ਔਰ ਸੈਦ ਤਾਜਮੀਰ ਸ਼ਾਹ ਸਾਹਿਬ ਅੱਲਾਹ ਤਾਲਾ ਉਹਨਾਂ ਨੂੰ ਬਖਸ਼ੇ ਇਹ ਬੜੀ ਲੀਥਲ ਕੰਬੀਨੇਸ਼ਨ ਹੈ ਜੀ ਲੀਥਲ ਮੈਂ ਇਸੇ ਕਹਿਣਾ ਕਿ ਇੱਕ ਬੰਦਾ ਸਿਆਸੀ ਜ਼ਿਹਨ ਦਾ ਆਦਮੀ ਹੈ ਇੱਕ ਬੰਦਾ ਜਿਹੜਾ ਉਹ ਬਹੁਤ ਇੰਡਸਟਰੀਅਸ ਜ਼ਿਹਨ ਦਾ ਆਦਮੀ ਹੈ ਔਰ ਇੱਕ ਬੰਦਾ ਜਿਹੜਾ ਉਹ ਫਾਈਨੈਂਸ ਦੇ ਉੱਤੇ ਉਸਦਾ ਬੜਾ ਬੋਲ ਹੈ ਜਿਹੜਾ ਉਹ ਗੋਲ ਹੈ ਅਤੇ ਨੈਚੁਰਲੀ ਫਾਈਨੈਂਸ ਇਜ਼ ਦੀ ਮੇਨ ਥਿੰਗ ਟੂ ਰਨ ਦ ਸ਼ੋ ਅਤੇ ਸਾਰਾ ਫਾਈਨੈਂਸ਼ੀਅਲ ਨਿਜ਼ਾਮ ਜਿਹੜਾ ਉਹ ਗੁਲ ਦੇਖਦੇ ਇੰਡਸਟਰੀ ਦੇ ਨਿਜ਼ਾਮ ਦੇਖਦੇ ਫੁੱਲ ਬਾਦਸ਼ਾਹ ਜੀ ਔਰ ਸਿਆਸੀ ਨਿਜ਼ਾਮ ਦੇਖਦੇ ਜ਼ਫਰ ਆ ਗਏ
ਇਹਨਾਂ ਦਾ ਬੜਾ ਜ਼ਬਰਦਸਤ ਆਪਸ ਵਿੱਚ ਕਰੇ ਕੰਬੀਨੇਸ਼ਨ ਹੈ। ਔਰ ਤੁਸੀਂ ਯਕੀਨ ਕਰੋ, ਸਾਨੂੰ ਤਾਂ ਵਕਤ ਨਾਲ ਗੁਜ਼ਾਰਿਆ, ਇਹ ਪਤਾ ਨਹੀਂ ਲੱਗਦਾ ਹੈ ਕਿ ਇਹ ਇੱਕ ਦੂਸਰੇ ਨੂੰ ਖਫਾ ਕਦੋਂ ਆਏ ਅਤੇ ਕਦੋਂ ਖੁਸ਼ ਹੋਏ। ਐਸੀ ਇਹਨਾਂ ਦੀ ਜ਼ਬਰਦਸਤ ਹੈ, ਮੈਨੂੰ ਯਾਦ ਨਹੀਂ ਗਾ ਮੇਰੀ ਆਪਣੀ ਜ਼ਿੰਦਗੀ ਕਰ ਮੈਨੇ ਕਦੀ ਦੇਖਾ ਹੋਇਆ ਕਿ ਇਹਨਾਂ ਨੇ ਇੱਕ ਦੂਸਰੇ ਦੇ ਮਤਲਬ ਕੋਈ ਸਾੜੇ 'ਚ ਬੈਠ ਕੇ ਕਿਹਾ ਕਿ ਯਾਰ ਇਸਨੇ ਪਲਵਾਦਸ਼ਾਹ ਨੇ ਇਹ ਕੰਮ ਕਰ ਛੋੜਿਆ ਜਾਂ ਜ਼ਫਰ ਅਲੀ ਸ਼ਾਹ ਨੇ ਇਹ ਕੰਮ ਕਰ ਛੋੜਿਆ। ਇਹਨਾਂ ਦੀ ਇਤਨੀ ਜ਼ਬਰਦਸਤ ਹੋਈ ਦਸਤਖਾਨ ਜਿਹੜਾ ਨੇ ਜੀ, ਉਹ ਅੱਲਾਹ ਤਾਲਾ ਦਾ ਕੋਈ ਕਰਮ ਹੈ ਇਹਨਾਂ 'ਤੇ। ਸਿਰਫ ਕਰੀਮੀ ਹਾਊਸ ਦੀ ਗੱਲ ਨਹੀਂ, ਜਿਸ ਕਦੇ ਅਸੀਂ ਰੇਤੀ ਬਾਜ਼ਾਰ ਸਾਡਾ ਘਰ ਇਕੱਠਾ ਹੁੰਦਾ ਹੈ, ਅਸੀਂ ਉੱਥੇ ਜਿਸ ਕਦੇ ਇਕੱਠੇ ਰਹਿੰਦੇ ਹਾਂ, ਉੱਥੇ ਵੀ ਸਾਡਾ ਦਸਤਖਾਨ ਹੈ। ਔਰ ਉਸ ਦਸਤਖਾਨ ਦੇ ਵਿਚਕਾਰ ਇੱਕ ਐਡੀਸ਼ਨਲ ਚੀਜ਼ ਵੀ ਆਈ ਕਿ ਸਾਡਾ ਇਹ ਜਿਹੜਾ ਜਲਸਾ ਜਲੂਸ ਹੈ ਨਾ ਜੀ, 12 ਰਬੀਓਵਲ ਦਾ ਮਸਲ, ਮੈਂ ਤੁਹਾਨੂੰ ਦੋ ਤਰੇ ਬੜੇ ਮਸਲ ਮੌਲਾਨਾ ਤਸ਼ਾਮਲ ਥਾਨਵੀ ਸਾਹਿਬ ਸਾਡੇ ਘਰ ਰੀਤੀ ਚੁਕਾ ਕੇ ਰਹਿੰਦੇ, ਕੋਸਰ ਨਿਆਜ਼ੀ ਸਾਹਿਬ ਆ ਕੇ ਸਾਡੇ ਘਰ ਰਹਿੰਦੇ, ਇਸ ਕਿਸਮ ਦੀ ਸ਼ਖਸੀਅਤ ਆ ਕੇ ਸਾਡੇ ਘਰ ਰਹਿੰਦੀਆਂ। ਉਹ ਦਸਤਖਾਨ ਸਾਡਾ ਉੱਥੋਂ ਚੱਲਦਾ ਪਿਆ ਹੈ ਅਲਹਮਦੁਲਿਲਾ। ਹੁਣ ਤੱਕ ਉਸ ਸ਼ਹਿਰ ਨੂੰ ਸਾਨੇ ਵੀ ਕੋਸ਼ਿਸ਼ ਕੀਤੀ, ਅਸੀਂ ਉਸ ਲੈਵਲ ਤੱਕ ਤਾਂ ਨਹੀਂ ਕਰ ਸਕੇ, ਲੇਕਿਨ ਇਹ ਕਿ ਸਾਨੇ ਦਸਤਖਾਨ ਆਪਣਾ ਅੱਜ ਵੀ ਰੱਖਿਆ ਹੈ ਕਿ ਜੀ ਕੋਈ ਕੋਈ ਇਹਨਾਂ ਕੋਈ ਕਿ ਜਿਵੇਂ ਤਾਜਮੀ ਸ਼ਾਹ ਦੇ ਘਰ ਜਾਂ ਪੁਲਵਾ ਸ਼ਾਹ ਜੀ ਦੇ ਘਰ ਗਿਆ ਅਤੇ ਉੱਥੇ ਮਤਲਬ ਇਹ ਸਾਨੂੰ ਸਾਡੀ ਖਾਤਰ ਤਵਾਜ਼ਨ ਨਹੀਂ ਹੋਈ। ਇਸ ਘਰ ਦੇ ਵਿਚਕਾਰ ਜਦੋਂ ਵੀ ਪਾਕਿਸਤਾਨ ਦੇ ਵਿਚਕਾਰ ਅਮੈਰੀਕਾ ਦਾ ਨਵਾਂ ਐਂਬੈਸਡਰ ਅਪੁਆਇੰਟ ਹੋਇਆ ਜਾਂ ਪਿਸ਼ਾਵਰ ਦੇ ਕੌਂਸਲੇਟ ਦੇ ਕੋਈ ਨਵਾਂ ਕੌਂਸਲਰ ਆਇਆ ਹੈ, ਤਾਂ ਉਸਨੇ ਆ ਕੇ ਅਤੇ ਇਸ ਘਰ ਦੇ ਵਿਚਕਾਰ ਸਲਾਮ ਵੀ ਕੀਤੇ ਅਤੇ ਉਹਨਾਂ ਨੇ ਖਾਣਾ ਵੀ ਦੇਖਾ ਲਿਆ। ਸਾਫੀ ਜ਼ਿੰਦਗੀ ਕਰ ਮੈਂ ਉਹਨਾਂ ਦੇ ਕਰੀਬ ਨਹੀਂ ਰਹੀ ਹਾਂ, ਮੈਂ ਉਹਨਾਂ ਦੇ ਕਰੀਬ ਵੀ ਨਹੀਂ ਰਹੀ ਇਸ ਲਈ ਕਿ ਉਹ ਖੁਦ ਇੱਥੇ ਜ਼ਿਆਦਾ ਟਾਈਮ ਦਿੰਦੇ ਹੁੰਦੇ ਅਤੇ ਮੈਂ ਕਾਰਕੁਨ ਨੂੰ ਜ਼ਿਆਦਾ ਟਾਈਮ ਦੇਣਾ ਗਿਆ। ਅੱਜ ਦੇ ਮੌਜੂਦਾ ਵਜ਼ੀਰ ਆਜ਼ਮ ਨੇ ਜਿਸ ਵਕਤ ਆਪਣੀ ਪਾਰਟੀ ਤਹਿਰੀਕ ਇਨਸਾਫ਼ ਨੂੰ ਬਣਾਇਆ ਅਤੇ ਪਿਸ਼ੋਰ ਦੇ ਦੌਰੇ 'ਤੇ ਇਸੀ ਕਰੀਮੀ ਹਾਊਸ 'ਚ ਉਹਨਾਂ ਨੇ ਕਿਆਮ ਕੀਤਾ, ਆਗਾ ਜੀ ਤਾਜਮੀਰ ਸ਼ਾਹ ਦੀ ਸਿਆਸੀ ਬਸੀਰਤ ਨੂੰ ਦੇਖਦੇ ਹੋਏ ਉਹਨਾਂ ਨੂੰ ਇਸ ਸੂਬੇ 'ਚ ਆਪਣੀ ਪਾਰਟੀ ਦੇ ਸੂਬਾਈ ਸਦਰ ਬਣਨ ਦੀ ਵੀ ਦਰਖਾਸਤ ਕੀਤੀ। ਆਗਾ ਜੀ ਤਾਜਮੀਰ ਸ਼ਾਹ ਨੇ ਇਮਰਾਨ ਖਾਨ ਨੂੰ ਮਾਜ਼ਰਤ ਕੀਤਾ ਅਤੇ ਨਵਾਬਜ਼ਾਦਾ ਮੋਹਸਿਨ ਅਲੀ ਖਾਨ ਦਾ ਨਾਮ ਬਹਿਸਤ ਪਾਰਟੀ ਸੂਬਾਈ ਸਦਰ 'ਤੇ ਪੇਸ਼ ਕੀਤਾ। ਫਿਰ ਸਿਆਸਤ ਦੇ ਹਵਾਲੇ ਦੇ ਨਾਲ ਉਹ ਖੁਦ ਬਜ਼ਾਤੇ ਖੁਦ ਸਿਆਸਤਦਾਨ ਕਦੀ ਨਹੀਂ ਰਹੇ, ਨੈਵਰ, ਕਿਉਂਕਿ ਉਹਨਾਂ ਦੇ ਵੱਡੇ ਭਾਈ ਸੀ ਜ਼ਫਰ ਅਲੀ ਸ਼ਾਹ ਸਿਆਸਤ ਦੇ ਕਰ ਸਮੇਂ, ਅਤੇ ਜ਼ਫਰ ਅਲੀ ਸ਼ਾਹ ਦੀ ਬੈਕਬੋਨ ਜਿਹੜੇ ਹੈ ਅਤੇ ਉਹ ਤਾਜਮੀਰ ਸ਼ਾਹ ਹੈ। ਜ਼ਫਰ ਆਗਾ ਜੀ ਨੂੰ ਜਿੰਨੇ ਵੀ ਮੁਫੀਦ ਮਸ਼ਵਰੇ ਕੋਈ ਦਿੰਦਾ ਆ ਤਾਂ ਉਹ ਤਾਜਮੀਰ ਸ਼ਾਹ ਦੇ ਸਕਦਾ ਆ, ਵਰਨਾ ਹੋਰ ਵੱਡੇ ਭਾਈ ਜਿਹੜੇ ਫੁੱਲ ਬਾਦਸ਼ਾਹ ਆਗਾ ਜੀ ਜਾਂ ਮੇਰੇ ਵਾਲਿਦ ਮੋਹਸਿਨ ਸ਼ਾਹ, ਉਹ ਨਹੀਂ, ਕਿਉਂਕਿ ਮੇਰੇ ਵਾਲਿਦ ਤਾਂ ਖੈਰ ਸਿਆਸੀ ਬੰਦੇ ਆਏ ਨਹੀਂ, ਲੇਕਿਨ ਫੁੱਲ ਬਾਦਸ਼ਾਹ ਆਗਾ ਜੀ ਚੂੰਕਿ ਕਾਰੋਬਾਰੀ ਬੰਦੇ ਆਏ ਤਾਂ ਉਹ ਵੀ ਕਦੀ ਵੀ ਫੁੱਲ ਜ਼ਫਰ ਆਗਾ ਜੀ ਨੂੰ ਸਿਆਸੀ ਮਸ਼ਵਰੇ ਨਹੀਂ ਦਿੰਦੇ, ਸਿਆਸੀ ਮਸ਼ਵਰਾ ਦੇਣ ਵਾਲੇ ਤਾਜਮੀਰ ਸ਼ਾਹ ਹੈ। ਆਗਾ ਜੀ ਤਾਜਮੀਰ ਸ਼ਾਹ ਦੀ ਸ਼ਖਸੀਅਤ ਦਾ ਅਹਿਮ ਪਹਿਲੂ ਪਾਕਿਸਤਾਨੀਅਤ ਆਇਆ, ਉਹਨਾਂ ਨੇ ਕਦੀ ਵੀ ਅਮਲੀ ਸਿਆਸਤ 'ਚ ਹਿੱਸਾ ਨਹੀਂ ਲਿੱਤਾ, ਲੇਕਿਨ ਜ਼ਮਾਨੇ ਤਾਲਬ ਇਲਮੀ ਸੀ ਹੀ ਸਾਲ 1946 ਦੇ ਰੈਫਰੈਂਡਮ 'ਚ ਉਹਨਾਂ ਨੇ ਕਾਇਦ ਆਜ਼ਮ ਮੁਹੰਮਦ ਅਲੀ ਜਿਨਾਹ ਦੀ ਮੁਸਲਿਮ ਲੀਗ 'ਚ ਬੜ ਚੜ ਕੇ ਹਿੱਸਾ ਲਿੱਤਾ। ਬੇਅੰਤਹਾ ਪਾਕਿਸਤਾਨ ਨਾਲ ਪਿਆਰ ਕਰਦੇ ਆਏ, ਜਦੋਂ ਕਾਇਦ ਆਜ਼ਮ ਪਿਸ਼ਾਵਰ ਤੋਂ ਸ਼ਰੀਫ ਲਿਆਏ ਤਾਂ ਤਾਜਮੀਰ ਸ਼ਾਹ ਆਗਾ ਜੀ ਅਤੇ ਜ਼ਫਰ ਆਗਾ ਜੀ ਦੋਨੋਂ ਕਾਇਦ ਆਜ਼ਮ ਦੇ ਜਿਹੜੇ ਗਾਰਡਸ ਹੈ ਉਹਨਾਂ ਦੇ ਘਰ ਸ਼ਾਮਿਲ ਹੈ। ਤਾਜਮੀਰ ਸ਼ਾਹ ਆਗਾ ਜੀ ਦੀ ਜਿਹੜੀ ਪਾਕਿਸਤਾਨ ਨਾਲ ਮੁਹੱਬਤ ਹੈ, ਉਹ ਇਹ ਚਾਹੁੰਦੇ ਹੈ ਕਿ ਪਾਕਿਸਤਾਨ ਹਰ ਲੰਮਾ ਬਲੰਮਾ ਤਰੱਕੀ ਕਰੇ। ਆਗਾ ਜੀ ਤਾਜਮੀਰ ਸ਼ਾਹ ਮਰਹੂਮ ਇੱਕ ਨਫੀਸ ਬਾ ਅਸੂਲ ਇਨਸਾਨ, ਮੁਹਿੱਬ ਵਤਨ ਪਾਕਿਸਤਾਨੀ ਅਤੇ ਸੋਮੋ ਸਲਾਦ ਦੇ ਪਾਬੰਦ ਮੁਸਲਮਾਨ ਹੈ। ਤਾਜਮੀਰ ਸ਼ਾਹ ਆਗਾ ਜੀ ਇੰਤਹਾਈ ਨੇਕ ਸਾਦਾ ਸ਼ਰੀਫ ਇਨਸਾਨ ਹੈ, ਮਜ਼ਹਬ ਦੇ ਨਾਲ ਬੇਇੰਤਹਾ ਉਹਨਾਂ ਦੀ ਮੁਹੱਬਤ ਹੋਈ। 17-18 ਸਾਲ ਦੀ ਉਮਰ 'ਤੇ ਉਹਨਾਂ ਨੇ ਪਹਿਲੀ ਦਫਾ ਅੱਜ ਕੀਤੀ ਹੈ। ਉਹਨਾਂ ਦਾ ਜਵਾਨੀ ਦਾ ਜਿਹੜਾ ਅਰਸਾ ਆ ਉਹ ਕਰਾਚੀ 'ਚ ਗੁਜ਼ਰਿਆ, ਅਤੇ ਜਦੋਂ ਪਿਸ਼ਾਵਰ ਆਉਂਦੇ ਹੁੰਦੇ, ਖਾਸ ਕਰ ਉਹ ਗਰਮੀ ਦੇ ਦਿਨਾਂ 'ਚ ਆਉਂਦੇ ਹੁੰਦੇ ਹੈ, ਗਰਮੀ ਦੇ ਦਿਨਾਂ ਦੇ ਵਿਚਕਾਰ ਅਸੀਂ ਸਾਡਾ ਰੇਤੀ ਚਕਾਰ ਹੁੰਦਾ ਹੈ ਅਤੇ ਅਸੀਂ ਰੇਤੀ ਦੇ ਘਰ 'ਤੇ ਸਾਰੇ ਅਸੀਂ ਰਾਤੀ ਕੋਠੇ 'ਤੇ ਸੌਂਦੇ ਰਹੇ ਹਾਂ, ਅਤੇ ਉਹ ਸਾਡੇ ਸਿਰ 'ਤੇ ਤਲਾਈ ਵੀ ਤਕੀਆ ਵੀ ਹੁੰਦਾ ਹੈ, ਚਾਦਰ ਵੀ ਹੁੰਦੀ, ਸਭ ਕੁਛ ਹੁੰਦਾ ਆ, ਲੇਕਿਨ ਉਹਨਾਂ ਦੇ ਸਿਰ 'ਤੇ ਕਦੀ ਵੀ ਉਹ ਤਕੀਆ ਲੈ ਕੇ ਨਹੀਂ ਸੌਂਦੇ ਹੁੰਦੇ। ਉਹ ਆਪਣਾ ਹੱਥ ਜਿਹੜਾ ਹੈ, ਬਾਜ਼ੂ ਜਿਹੜਾ ਹੈ ਆਪਣੇ ਸਿਰ 'ਤੇ ਰੱਖ ਕੇ ਰਾਤੀ ਸੌਂਦੇ ਕਿ ਮੈਨੂੰ ਇਹ ਜਿਹੜਾ ਵਾਹਣ ਜਿਹੜਾ ਹੈ ਅਤੇ ਵਾਹਣ ਦੀ ਮੈਨੂੰ ਤਕਲੀਫ ਹੋਵੇ ਅਤੇ ਮੈਂ ਰਾਤੀ ਉੱਠ ਕੇ ਅਤੇ ਮੈਂ ਤਾਜਤ ਪੜ੍ਹਾਂ। ਆਪ ਦੀ ਜ਼ਿੰਦਗੀ ਅਜ਼ਮੋ ਹਿੰਮਤ ਅਤੇ ਜੁਹਦ ਮੁਸਲਸਲ ਦੀ ਆਇਨਾਦਾਰ ਆਈ। ਉਹ ਇੱਕ ਕਾਮਯਾਬ ਬਿਜ਼ਨਸਮੈਨ ਆਏ ਅਤੇ ਦੂਸਰੀ ਜਾਨਬ ਈਸਾਰ ਤਵਾਜ਼ੋ ਅਤੇ ਇਨਕਿਸਾਰ ਦਾ ਪੈਕਰ ਆਏ। ਉਹਨਾਂ ਦਾ ਜਿਸ ਜਿਸ ਨਾਲ ਤਾਲੁਕ ਆਇਆ ਉਹ ਸਾਰੇ ਲੋਕ ਅੱਜ ਵੀ ਉਹਨਾਂ ਨੂੰ ਅਪਣਾਈਅਤ ਅਤੇ ਮੁਹੱਬਤ ਨਾਲ ਯਾਦ ਕਰਦੇ ਨੇ ਅਤੇ ਕਹਿੰਦੇ ਨੇ ਕਿ ਜਿਹੜਾ ਬੰਦਾ ਆਗਾ ਜੀ ਨਾਲ ਮਿਲਾ ਉਹਨਾਂ ਦਾ ਗਰਵੀਦਾ ਹੋ ਗਿਆ। ਉਹਨਾਂ ਦੀ ਸ਼ਖਸੀਅਤ ਦਾ ਸਭ ਤੋਂ ਅਹਿਮ ਪਹਿਲੂ ਖੁਦਾ ਤਰਸੀ ਅਤੇ ਦੀਨਦਾਰੀ ਆਇਆ। ਉਹਨਾਂ ਦੇ ਕਾਰਜ ਅਕਸਰ ਦਰੂਦ ਸਲਾਮ ਦੀ ਮਹਿਫਿਲਾਂ ਹੁੰਦੀਆਂ ਆਈਆਂ, ਜਿਸ 'ਚ ਉਹ ਖਾਸ ਤੌਰ 'ਤੇ ਹਿੱਸਾ ਲੈਂਦੇ ਆ। ਉਹ ਆਸ਼ਕ ਰਸੂਲ ਆਇਆ,
ਉਹ ਆਪਣੇ ਕਾਰੋਬਾਰ ਦੇ ਇਲਾਵਾ ਆਪਣੇ ਮਜ਼ਹਬ ਨੂੰ ਆਪਣੀ ਬਖਸ਼ਿਸ਼ ਵਾਸਤੇ ਆਪਣੇ ਖੁਦਾ ਅਤੇ ਆਪਣੇ ਰਸੂਲ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ ਹੈ, ਹੱਦ ਤੋਂ ਜ਼ਿਆਦਾ ਪਿਆਰ ਕਰਦਾ ਹੈ। ਅਲਗਰਜ਼ ਆਗਾ ਜੀ ਤਾਜ ਮੀਰ ਸ਼ਾਹ ਇੱਕ ਹਮਜਹਿਦ ਸ਼ਖਸੀਅਤ ਅਤੇ ਬਾਅਸੂਲ ਇਨਸਾਨ ਹੈ। ਮੁਖਤਸਰਨ ਨਾਜ਼ਰੀਨ, ਇਨਸਾਨਾਂ ਦੇ ਸਮੁੰਦਰ 'ਚ ਲੋਕ ਤਾਂ ਬੇਸ਼ੁਮਾਰ ਹਨ, ਲੇਕਿਨ ਸ਼ਖਸੀਅਤ ਬਹੁਤ ਘੱਟ ਹਨ। ਮਰਹੂਮ ਆਗਾ ਜੀ ਤਾਜ ਮੀਰ ਸ਼ਾਹ ਵੀ ਸ਼ਖਸੀਅਤ ਹੈ, ਇੱਕ ਬਾਵਕਾਰ, ਬਾਰੋਬ, ਬਾਅਸਰ, ਬਾਜ਼ੋਕ ਔਰ ਬਾਸਲਾਹੀਅਤ ਸ਼ਖਸੀਅਤ। ਆਪ ਆਪਣੇ ਆਪ 'ਚ ਇੱਕ ਅੰਜੁਮਨ ਅਤੇ ਇੱਕ ਇਦਾਰਾ ਹੈ, ਅਤੇ ਇਸ ਤਰ੍ਹਾਂ ਦੇ ਲੋਕ ਸਦੀਆਂ 'ਚ ਪੈਦਾ ਹੁੰਦੇ। ਰੋਜ਼ਨਾਮਾ ਮਸ਼ਰਕ ਦੇ ਬਾਨੀ ਇਨਾਇਤੁੱਲਾ ਮਰਹੂਮ ਹੈ। ਸ਼ੁਰੂ 'ਚ ਇਹ ਅਖਬਾਰ ਅੰਜਾਮ ਦੇ ਨਾਮ ਨਾਲ ਛਪਦਾ ਆਇਆ, ਲੇਕਿਨ ਬਾਅਦ 'ਚ ਇਸ ਨੂੰ ਮਸ਼ਰਕ ਦਾ ਨਾਮ ਦੇ ਦਿੱਤਾ ਗਿਆ। ਨਾਜ਼ਰੀਨ, ਜਿਸ ਵਕਤ ਇਹ ਅਖਬਾਰ ਹੈ, ਇਹ ਉਹ ਦੌਰ ਆਇਆ ਕਿ ਜਿਸ ਟਾਈਮ ਜਨਰਲ ਅਯੂਬ ਖਾਨ ਮਾਰਸ਼ਲ ਲਾਅ ਐਡਮਿਨਿਸਟ੍ਰੇਟਰ ਹੈ, ਉਸ ਦੌਰ 'ਚ ਅਖਬਾਰਾਂ ਨੂੰ ਕੰਟਰੋਲ ਕਰਨ ਵਾਸਤੇ ਅਤੇ ਸਹਾਫ਼ਤ ਤੱਕ ਗਲਾ ਘੋਟਣ ਵਾਸਤੇ ਨੈਸ਼ਨਲ ਪ੍ਰੈਸ ਟਰੱਸਟ ਬਣਾ ਦਿੱਤਾ ਗਿਆ। ਇਸ ਦੇ ਤਹਿਤ ਬਹੁਤ ਸਾਰੇ ਅਖਬਾਰਾਂ ਤੋਂ ਹਕੂਮਤੀ ਤਹਿਵੀਲ 'ਚ ਲੈ ਲਿੱਤਾ ਗਿਆ ਤਾਂ ਕਿ ਹਕੂਮਤ ਦੇ ਖਿਲਾਫ ਕੋਈ ਬੋਲ ਨਾ ਸਕੇ। ਨਾਜ਼ਰੀਨ, ਮਸ਼ਰਕ ਅਖਬਾਰ ਵੀ ਹਕੂਮਤੀ ਤਹਿਵੀਲ 'ਚ ਗਿਆ ਅਤੇ ਇੱਕ ਲੰਬੇ ਅਰਸੇ ਤੱਕ ਇਹ ਹਕੂਮਤ ਵਾਸਤੇ ਕੰਮ ਕਰਦਾ ਗਿਆ। ਨਾਜ਼ਰੀਨ, 1994 'ਚ ਮੁਹਤਰਮਾ ਬੇਨਜ਼ੀਰ ਭੁੱਟੋ ਦੀ ਹਕੂਮਤ ਆਈ ਅਤੇ ਮੁਹਤਰਮਾ ਬੇਨਜ਼ੀਰ ਭੁੱਟੋ ਨੇ ਇਹ ਫੈਸਲਾ ਕੀਤਾ ਕਿ ਨੈਸ਼ਨਲ ਪ੍ਰੈਸ ਟਰੱਸਟ ਨੂੰ ਖਤਮ ਕਰ ਦਿੱਤਾ ਜਾਵੇ ਅਤੇ ਇਹਨਾਂ ਅਖਬਾਰਾਂ ਨੂੰ ਆਮ ਪਬਲਿਕ ਨੂੰ ਦੇ ਦਿੱਤਾ ਜਾਵੇ। ਇਹ ਉਸੀ ਦੌਰ ਦਾ ਫੈਸਲਾ ਆਇਆ ਕਿ ਜਿਸ ਟਾਈਮ ਆਗਾ ਜੀ ਸੈਦ ਤਾਜ ਮੀਰ ਸ਼ਾਹ ਨੇ ਫੈਸਲਾ ਕੀਤਾ ਕਿ ਇਸ ਅਖਬਾਰ ਨੂੰ ਖਰੀਦ ਲਵੇ, ਅਤੇ ਉਸ ਵਕਤ ਆਗਾ ਜੀ ਸੈਦ ਤਾਜ ਮੀਰ ਸ਼ਾਹ ਇੱਕ ਵਾਹਿਦ ਬਿਹਤਰੀਨ ਆਪਸ਼ਨ ਆਇਆ ਹਕੂਮਤ ਵਾਸਤੇ, ਅਤੇ ਉਹਨਾਂ ਨੇ ਆਗਾ ਜੀ ਸੈਦ ਤਾਜ ਮੀਰ ਸ਼ਾਹ ਨੂੰ ਇਹ ਅਖਬਾਰ ਫਰੋਖਤ ਕਰ ਦਿੱਤਾ। ਸ਼ੁਰੂ ਜਿਸ ਟਾਈਮ ਆਗਾ ਜੀ ਸੈਦ ਤਾਜ ਮੀਰ ਸ਼ਾਹ ਨੇ ਇਸ ਅਖਬਾਰ ਨੂੰ ਲਿੱਤਾ, ਲੋਕਾਂ ਨੇ ਬੜੀ ਗੱਲਾਂ ਕੀਤੀਆਂ ਕਿ ਇੱਕ ਸਨਅਤਕਾਰ ਹੈ, ਇੱਕ ਬੈਂਕਰ ਹੈ, ਇੱਕ ਸਿਆਸਤ ਨਾਲ ਤਾਲੁਕ ਰੱਖਣ ਵਾਲਾ ਇਨਸਾਨ ਹੈ, ਇਹ ਸਹਾਫ਼ਤ ਨਹੀਂ ਕਰ ਸਕਦਾ। ਲੇਕਿਨ ਆਗਾ ਜੀ ਸੈਦ ਤਾਜ ਮੀਰ ਸ਼ਾਹ ਨੇ ਤਮਾਮ ਦਾਅਵੇ ਗਲਤ ਸਾਬਿਤ ਕੀਤੇ ਅਤੇ ਇਸ ਅਖਬਾਰ ਨੂੰ ਉਸ ਬਿਹਤਰੀਨ ਅੰਦਾਜ਼ 'ਚ ਚਲਾਇਆ ਕਿ ਤਾਰੀਖ 'ਚ ਕਦੀ ਇਸ ਅਖਬਾਰ ਦੀ ਇਤਨੀ ਅਸ਼ਾਤ ਨਹੀਂ ਹੋ ਸਕੀ ਜਿੱਦਾਂ ਆਗਾ ਜੀ ਤਾਜ ਮੀਰ ਸ਼ਾਹ ਸੀ ਬਾਅਦ ਇਹ ਅਖਬਾਰ ਫੱਲਾ ਫੁੱਲਾ। ਨਾਜ਼ਰੀਨ, ਅੱਜ ਮਸ਼ਰਕ ਅਖਬਾਰ ਇੱਕ ਕਸੀਰਤੁਲ ਅਸ਼ਾਤ ਸੂਬਾਈ ਸਤਹ 'ਤੇ ਇੱਕ ਵੱਡਾ ਅਖਬਾਰ ਹੈ ਅਤੇ ਗੁਜ਼ਸ਼ਤਾ 53 ਸਾਲਾਂ ਸੀ ਇਹ ਆਵਾਮ ਦੀ ਖਿਦਮਤ ਦਾ ਕਰਦਾ। ਰੋਜ਼ਨਾਮਾ ਮਸ਼ਰਕ ਦੇ ਅਸ਼ਾਤੀ ਹਕੂਕ ਹਾਸਲ ਕਰਨੇ ਤੋਂ ਬਾਅਦ ਆਗਾ ਜੀ ਸੈਦ ਤਾਜ ਮੀਰ ਸ਼ਾਹ ਨੇ ਦਿਲੋ ਜਾਨ ਸੀ ਇਸ ਇਦਾਰੇ ਨੂੰ ਚਲਾਇਆ ਅਤੇ ਗੁਜ਼ਸ਼ਤਾ 25 ਸਾਲਾਂ ਸੀ ਰੋਜ਼ਨਾਮਾ ਮਸ਼ਰਕ ਚੀਫ ਐਡੀਟਰ ਸੈਦ ਅਯਾਜ਼ ਬਾਦਸ਼ਾਹ ਦੀ ਜ਼ੇਰ ਕਿਆਦਤ ਗੈਰ ਜਾਨਬਦਾਰ ਸਹਾਫ਼ਤ ਦਾ ਅਲਮ ਲੈ ਕੇ ਆਪਣੇ ਸਫ਼ਰ ਦੀ ਜਾਨਬ ਗਾਮਜ਼ਨ। ਸੂਬੇ ਦੇ ਇਸ ਕਸੀਰੁਲ ਅਸ਼ਾਤ ਅਖਬਾਰ ਦੇ ਹਵਾਲੇ ਨਾਲ ਅੱਜ ਅਸੀਂ ਆਪਣੇ ਨਾਜ਼ਰੀਨ ਨੂੰ ਮਾਲੂਮਾਤ ਦੇ ਸੀ ਕਿ ਇਸ ਅਖਬਾਰ ਦੇ ਖ਼ਬਰ ਬਣਨੇ ਸੀ ਲੈ ਕੇ ਇਸ ਦੀ ਪ੍ਰਿੰਟਿੰਗ ਤੱਕ ਅਤੇ ਪ੍ਰਿੰਟਿੰਗ ਸੀ ਕਾਰੀਨ ਤੱਕ ਪਹੁੰਚਣੇ ਦੇ ਸਫ਼ਰ ਦੀ ਕਹਾਣੀ ਕਿਵੇਂ ਅਤੇ ਕਸੀਰੁਲ ਅਸ਼ਾਤੀ ਅਖਬਾਰ ਕਿੰਨੇ ਮਰਾਹਿਲ ਸੀ ਗੁਜ਼ਰ ਕੇ ਸਾਡੇ ਕਾਰੀਨ ਤੱਕ ਪਹੁੰਚਦਾ। ਯਾਰ ਜੀ, ਸਭ ਤੋਂ ਪਹਿਲਾਂ ਇਹ ਖਬਰਾਂ ਆਉਂਦੀਆਂ ਨਿਊਜ਼ ਸੈਕਸ਼ਨ ਦੇ ਵਿੱਚ, ਉੱਥੇ ਐਡੀਟਰ ਸਾਹਿਬਾਨ ਜਿਹੜੇ ਹਨ ਉਹਨਾਂ ਨੂੰ ਐਡੀਟਿੰਗ ਕਰ ਦੇਣ ਵਾਸਤੇ ਸੀ ਖਬਰ ਬਣਦੀ ਹੈ, ਇਸਦੀ ਕੰਪਿਊਟਰ ਦੇ ਉੱਤੇ ਕਿਤਾਬਤ ਹੁੰਦੀ ਹੈ, ਕਿਤਾਬਤ ਸੀ ਬਾਅਦ ਇਸਦੀ ਕਾਪੀ ਜੋੜਦੀ ਹੈ, ਕਾਪੀ ਪੇਸਟਰ ਕਾਪੀ ਜੋੜਨ ਸੀ ਬਾਅਦ ਫਿਰ ਪਰੇਡ ਮੇਕਿੰਗ ਸੈਕਸ਼ਨ ਹੀ ਜਾਂਦੀ ਹੈ। ਉੱਥੇ ਇਹ ਪਲੇਟ ਹੁੰਦੀ ਹੈ, ਉਹ ਪਲੇਟ ਕੰਪੋਜ ਹੁੰਦੀ ਹੈ, ਉਸੇ ਤਕਰੀਬਨ 5-6 ਮਿੰਟ ਲੱਗ ਜਾਂਦੇ ਪਲੇਟ ਕੰਪੋਜਿੰਗ ਦੇ ਵਿੱਚ। ਉਸ ਬਾਅਦ ਕੰਪੋਜ ਹੋ ਕੇ ਬਾਅਦ ਇਸ ਥੱਲੇ ਪ੍ਰੈਸ 'ਚ ਆਉਂਦੀ ਹੈ, ਪ੍ਰੈਸ ਦੇ ਵਿੱਚ ਆਉਂਦੀ, ਅਸੀਂ ਬਾਅਦ ਇਸਨੂੰ ਗੋਂਦ ਵਗੈਰਾ ਲਗਾ ਕੇ ਇਸਨੂੰ ਫੋਲਡਿੰਗ ਕਰਨੀ, ਇਸਨੂੰ ਬਾਅਦ ਫੋਲਡ ਕਰਕੇ ਮਸ਼ੀਨ 'ਤੇ ਕੱਸਣੀ,
ਮਸ਼ੀਨ ਤੇ ਕਸ ਕੇ ਵਾਤੇ ਇਸ ਨੂੰ ਅਸੀਂ ਛਪਾਈ ਸ਼ੁਰੂ ਕਰਨੀ ਪਤੀ ਸੀ ਬਾਅਦ 8 ਸਫ਼ੇ ਸ਼ੁਰੂ ਪਹਿਲਾਂ ਐਡੀਸ਼ਨ ਛਾਪਣਿਆ ਬਾਅਦ ਐਡੀਸ਼ਨ ਸੀ ਬਾਅਦ 8 ਸਫ਼ੇ ਅਖਬਾਰ ਚੱਲਦੇ ਉਸ ਬਾਅਦ ਫਾਰਵਰਡਿੰਗ ਦੇ ਕੋਲ ਚਲੇ ਜਾਂਦਾ ਵਾ ਤਾਂ ਉਹ ਇਸ ਨੂੰ ਬੰਡਲ ਬੰਨਦੇ ਬੰਡਲ ਬੰਨਣ ਸੀ ਬਾਅਦ ਫਿਰ ਇੱਕ ਕਦੀ ਸਭ ਤੋਂ ਪਹਿਲੀ ਗੜੀ ਜਿਹੜੀ ਹੈ ਸਾਡੀ ਇਹ ਸਵਾਦ ਦੀ ਨਿਕਲਦੀ ਉਸ ਬਾਅਦ ਹਜ਼ਾਰੇ ਦੀ ਉਹ ਡੇਰਾ ਇਸਮਾਇਲ ਖਾਨ ਦੀ ਨਿਕਲਦੀ ਉਸ ਬਾਅਦ ਇਸਲਾਮਾਬਾਦ ਦੀ ਗੜੀ ਨਿਕਲਦੀ ਬਾਅਦ ਇਸ ਤਰ੍ਹਾਂ ਲੋਕਲ ਏਜੰਟ ਦੇ ਕੋਲ ਸੁਬਹ ਅਖਬਾਰ ਜਾਂਦਾ ਉਸ ਬਾਅਦ ਸਭ ਤਕਸੀਮ ਹੁੰਦੇ ਨੇ ਆਖਰਾਂ ਦੇ ਵਿੱਚ ਲੋਕਲ ਏਜੰਟ ਜਿਹੜਾ ਉਹ ਆਖਰਾਂ ਦੇ ਵਿੱਚ ਤਕਸੀਮ ਕਰਦੇ ਨੇ ਅਖਬਾਰ ਵਾ ਤੀਸਰਾ ਆਮ ਆਦਮੀ ਤੱਕ ਪਹੁੰਚਦਾ ਜੀ ਸੁਬਹ 4 ਵਜੇ ਕੇ ਕਰੀਬ ਅਖਬਾਰ ਮਾਰਕੀਟ ਆ ਜਾਂਦੇ ਉਸ ਕੇ ਬਾਅਦ ਯਾਂ ਮੁਖਤਲਿਫ ਹਾਕਰੋ ਕੇ ਹਮਨੇ ਗਰੁੱਪ ਬਣਾਏ ਤੋ ਇੱਕ ਇੱਕ ਗਰੁੱਪ ਆ ਜਾਂਦੇ ਜੀ ਉਹ ਅਖਬਾਰ ਉਠਾ ਲੈਂਦੇ ਫਿਰ ਅੱਗੇ ਉਨਕੇ ਪਾਸ 10-10 15-15 ਬੰਦੇ ਤੋ ਉਹ ਉਨਕੋ ਜਾ ਕੇ ਦੇ ਦੇਤੇ ਆਪਸ ਮੇਂ ਇਹ ਤਕਸੀਮ ਕਰ ਲੈਂਦੇ ਤੋ ਇਨਮੇਂ ਸੇ ਜ਼ਿਆਦਾਤਰ ਆਕਰ ਸੁਬਹ ਨਮਾਜ਼ ਸੇ ਪਹਿਲੇ ਨਿਕਲ ਜਾਂਦੇ ਤਾਂ ਕਿ ਟਾਈਮ ਪਰ ਕਾਰੀਨ ਤੱਕ ਇਹ ਅਖਬਾਰ ਪਹੁੰਚ ਜਾ ਸਕੇ ਸਾਰਾ ਪੂਰੇ ਪਾਕਿਸਤਾਨ ਦੇ ਘਰ ਅਖਬਾਰ ਡਿਲੀਵਰ ਹੁੰਦੇ ਸੂਬੇ ਦੇ ਚਕਾਰ ਰਾਤ ਨੂੰ ਤਕਰੀਬਨ 1-1.5 ਵਜੇ ਪਿਸ਼ਾਵਰ ਦੀ ਡੇਰੇ ਦੀ ਗੜੀ ਇੱਥੇ ਆ ਕੇ ਦਫ਼ਤਰ ਖੜੋਦੀ ਉਹ ਇੱਥੋਂ ਸੀ ਡੀ ਆਈ ਖਾਨ ਤੋਂ ਕੋਲ ਅਖਬਾਰ ਲਿਆਉਂਦੀ ਇਸਦਾ ਵੱਧ ਡੀ ਆਈ ਖਾਨ ਸੀ ਅੱਗੇ ਵਾਨਾ ਪਹਾੜਪੁਰ ਉੱਥੋਂ ਤੋਂ ਕੋਲ ਵੀ ਜਾਂਦੇ ਲੇਕਿਨ ਉਹ ਪ੍ਰਾਈਵੇਟ ਗੜੀ ਜਾਂਦੀ ਇਹ ਇੱਕ ਸਾਈਡ ਹੈ ਸਾਡੀ ਵਿੱਚ ਦੂਸਰੀ ਸਾਈਡ ਸਵਾਦ ਸਾਈਡ ਪਿਸ਼ਾਵਰ ਸੀ ਦੂਸਰੀ ਗੱਡੀ ਨਿਕਲਦੀ ਹੈ ਸਵਾਦ ਦੀ ਜਿਹੜੀ ਜਾ ਕੇ ਮਿੰਗਵਰ ਅਤੇ ਆਉਣ ਲੱਗੀ ਬਹੁਤ ਉਸ ਬਾਅਦ ਉਹ ਕਾਲਾਮ ਖਵਾਜ਼ਾ ਖੇਲਾ ਅੱਗੇ ਉੱਥੇ ਕੋਲ ਜਾਂਦੀ ਤੀਸਰੀ ਗੱਡੀ ਜਿਹੜੀ ਸਾਰੀ ਜਾਂਦੀ ਹੈ ਉਹ ਮਾਨਸੇਰੇ ਤੋਂ ਕੋਲ ਜਾਂਦੀ ਉਹ ਮਾਨਸੇਰੇ ਉਸ ਮਾਨਸੇਰੇ ਸੀ ਅੱਗੇ ਬਾਅਦ ਬਾਲਾਕੋਟ ਉੱਗੀ ਸ਼ਿੰਗਿਆਰੀ ਬਫਾ ਈਵਨ ਕਿ ਉਸਦੇ ਕੋਹਿਸਤਾਨ ਤੋਂ ਕੋਲ ਬਸ ਸਾਡਾ ਅਖਬਾਰ ਉੱਧਰ ਜਾਂਦੀ ਦੂਸਰੇ ਜਿਹੜੀ ਆਖਰੀ ਗੱਡੀ ਸਾਡੀ ਉਹ ਪਿਸ਼ਾਵਰ ਸੀ ਜਾਂਦੀ ਹੈ ਇਸਲਾਮਾਬਾਦ ਅਤੇ ਦੂਸਰਾ ਜਿਹੜਾ ਕਰਾਚੀ ਲਾਹੌਰ ਉਹ ਵੱਧ ਬਾਈ ਏਅਰ ਜਾਂਦੇ ਇਸ ਦੁਬਈ ਦੇ ਕਰਕੇ ਸਾਡਾ ਅਖਬਾਰ ਜਾਂਦਾ ਦੁਬਈ ਦੇ ਅਖਬਾਰ ਹੈ ਜਿਹੜਾ ਦੁਬਈ ਦੇ ਕਰਕੇ ਵੀ ਜਾਂਦਾ ਜੀ ਪ੍ਰੈਸ ਸੇ ਇਹ ਤਕਰੀਬਨ 4 ਵਜੇ ਕੇ ਕਰੀਬ ਹਮੇ ਮਿਲ ਜਾਂਦੇ ਹਨ ਉਸਕੇ ਬਾਅਦ ਜੀ ਜੋ ਥੋੜ੍ਹੇ ਸੇ ਦੂਰ ਇਲਾਕੇ ਤੋਂ ਵਹਾਂ ਕੇ ਲਈ ਹਮਨੇ ਟ੍ਰਾਂਸਪੋਰਟੇਸ਼ਨ ਕਾ ਬੰਦੋਬਸਤ ਕੀਆ ਹੁਆ ਹੈ ਤੋ ਵਹਾਂ ਪਰ ਹਮ ਇਸਕੀ ਤਰਸੀਲ ਕਰ ਲੇਤੇ ਉਸਕੇ ਬਾਅਦ ਜੋ ਪਿਸ਼ਾਵਰ ਹੈ ਤੋ ਯਹਾਂ ਹਮਾਰੇ ਪਾਸ 700 ਕੇ ਕਰੀਬ ਹਾਕਰ ਹੈ ਜੋ ਕਿ ਮੁਖਤਲਿਫ ਇਲਾਕੋ ਮੇਂ ਮੁਖਤਲਿਫ ਜ਼ਰਾਏ ਸੇ ਜਾਂਦੇ ਹਨ ਕੋਈ ਸਾਈਕਲ ਸੇ ਜਾਂਦੇ ਹੈ ਕੋਈ ਬਾਈਕ ਸੇ ਜਾਂਦੇ ਕੋਈ ਰਿਸ਼ਕੇ ਮੇਂ ਜਾਂਦੇ ਕੋਈ ਟੈਕਸੀ ਮੇਂ ਚਲਾ ਜਾਂਦੇ ਮੁਖਤਲਿਫ ਇਲਾਕੇ ਤੋ ਫਿਰ ਉਨਕੇ ਜ਼ਰੀਏ ਯੇ ਹਮ ਕਾਇਰੀਨ ਤੱਕ ਪਹੁੰਚਾਤੇ ਔਰ ਯੇ ਕਾਫੀ ਬੜਾ ਸੈਟਅਪ ਹੈ ਔਰ ਹਾਂਜੀ ਕਾਇਰੀਨ ਕੋ ਇਸਕਾ ਬਾਰੇ ਮੇਂ ਕੁਛ ਮਤਲਬ ਇਲਮ ਨਹੀਂ ਹੈ ਉਹ ਜਾ ਕੇ ਜੀ ਅਖਬਾਰ ਉਠਾ ਲੇਤੇ ਸਟਾਲ ਸੇ ਲੇਕਿਨ ਯੇ ਬੜੇ ਬਾਰੀਕ ਬੀਨੀ ਸੇ ਤਿਆਰ ਹੋਤਾ ਹੈ ਬੜੇ ਮੁਖਤਲਿਫ ਮਰਾਇਲ ਸੇ ਗੁਜ਼ਰ ਤੱਕ ਕਾਇਰੀਨ ਤੱਕ ਯੇ ਪਹੁੰਚਾਏ ਜਾਤੇ ਹੈ ਨਾਜ਼ਰੀਨ ਮਸ਼ਰਿਕ ਅਖਬਾਰ ਜਿਸ ਨੂੰ ਪੜ੍ਹਨੇ ਵਾਲਾ ਅੱਜ ਸੂਬੇ ਦੇ ਤਮਾਮ ਜ਼ਿਲ੍ਹਿਆਂ ਦੇ ਲੋਕ ਸ਼ਾਮਿਲ ਇਸ ਅਖਬਾਰ ਦੀ ਹੱਦੋਂ ਇਮਕਾਨ ਕੋਸ਼ਿਸ਼ ਹੁੰਦੀ ਹੈ ਕਿ ਆਪਣੇ ਹਰ ਜ਼ਿਲ੍ਹਿਆਂ ਦੇ ਲੋਕਾਂ ਦੇ ਮਸਾਇਲ ਹੁਕਾਮ ਬਾਲਾ ਤੱਕ ਪਹੁੰਚਾਵੇ ਇਹ ਵੀ ਵਜ੍ਹਾ ਹੈ ਕਿ ਪਿਸ਼ੋਰ ਦੇ ਨਾਲ ਨਾਲ ਮਸ਼ਰਿਕ ਤਮਾਮ ਸੂਬੇ ਪਸੰਦ ਕੀਤਾ ਜਾਣ ਵਾਲਾ ਵਾਹਿਦ ਅਖਬਾਰ ਹੈ ਬਸ ਮਸ਼ਰਿਕ ਅਖਬਾਰ ਦੇ ਬਾਰੇ ਵਿੱਚ ਜੀ ਅਸੀਂ ਇਹ ਕਹਿ ਸਕੀਏ ਕਿ ਇਸ ਵਿੱਚ ਖਬਰਾਂ ਸਾਨੂੰ ਅੱਛੀ ਦੇਖਣ ਨੂੰ ਮਿਲ ਜਾਂਦੀਆਂ ਇੰਤਕਾਲਪੁਰ ਮਲਾਲ ਵਗੈਰਾ ਦਾ ਪਹਿਲੇ ਇਹਨਾਂ ਨੇ ਫਰੀ ਆਫ ਕਾਸਟ ਸ਼ੁਰੂ ਕੀਤਾ ਹੈ ਉਸ ਦੇ ਇਲਾਵਾ ਮਤਲਬ ਹੋਰ ਬੜੀ ਜੀ ਖਬਰਾਂ ਜਿਹੜੀ ਹੋਰ ਅਖਬਾਰ ਨਹੀਂ ਲਗਾਉਂਦੇ ਇਸ ਵਿੱਚ ਨਜ਼ਰ ਆਉਂਦੇ ਜੀ ਦੇਖੇ ਇਸ ਦੌਰ ਮੈਂ ਨਾ ਇਹ ਜੋ ਇਸ਼ੂਜ਼ ਹੈ ਟੈਰਰਿਜ਼ਮ ਕੀ ਲੈ ਲੈਂ ਜਾਂ ਸੋਸ਼ੋ ਇਕਨਾਮਿਕ ਪ੍ਰੋਬਲਮਸ ਵੀ ਹੈ ਤੋ ਇਹ ਹਮ ਇਸਮੇ ਐਸੇ ਹਮੇ ਰੀਜ਼ਨਸ ਮਿਲਤੇ ਹੈ ਇਸਕੇ ਹਮ ਇਸੇ ਦੇਖ ਕੇ ਮਸ਼ਰਿਕ ਕੋ ਪੜ੍ਹ ਕੇ ਹਮੇ ਵੋ ਕਲੀਅਰ ਹੋ ਜਾਤੇ ਹੈ ਕਿ ਕੌਨ ਸਾ ਇਸ਼ੂਜ਼ ਹੈ ਕਿਉਂ ਹੈ
تو اس لیے ہم اس کو پریفر کرتے ہیں مشرق کو. ناظرین مشرق نے ہمیشہ غیر جانبدارانہ تے سچی صحافت کی تھی تے ایوی وجہ وے کہ اس اخبار دا کاری مختلف عمر رنگ نسل تے زبان نال تعلق رکھ دے تے لوگ اس اخبار نو پسند کر دے. یعنی ایک بچہ بھی اس بچے نو بھی اے لوگ نظر انداز نہیں کر دین انہاں دا بھی ایدی چکار ایک صفحہ آندا ہے اپنے ایک دن ہوندا ہے اس دا ایدی چکار بچیاں دا بھی ایک صفحہ آندا ہے. یعنی کھیل دے حساب سے میں کہوں جڑے کرکٹی کھیلنے والے نے یا شوقین ہوں انہاں دا بھی ایک صفحہ ایدی چکار آندا ہے. یعنی ایدی چکار اس طرح کوئی کمی نہیں گی مشرق اخبار دی چکار کہ میں تانوں کہوں کہ نہ یار اے شاید اچھی نہیں اے اچھا ہے الحمد للہ میں نے تو سانو کیا نا کہ یہ قابل ایڈیٹر ہوں قابل لوگ ہوں میرے ایسے قابل قدر ہوں کہ اچھا ہو انتظام ہو کر دے. شعبہ صحافت دے استاد فیض اللہ جان کہندے ہن کہ مشرق نے اس ترتی تے او کردار ادا کیتا ہے جڑے وڈے وڈے اخبارات تے اپنے ملکاں تے قوماں دی ترقی چدا کیتا. دیکھیں میں تو سب سے پہلے اس چیز پر بات کروں گا کہ دیکھیں ہمیں کیوں اپنا میڈیا چاہیے. ہر صوبے کو اور ہر علاقے کو اپنا ایک میڈیا چاہیے. خیبر پختونخوا کی جب ہم بات کرتے ہیں تو اس میں کوئی شک نہیں کہ یہاں پر پاکستان کے مین اسٹریم اخبارات بھی ایزیلی اویلیبل ہوتے ہیں, یہاں کی تمام خبریں اس میں بھی چھپتی ہیں. لیکن مشرق اور مشرق کی طرح اور جو لوکل اخبارات ہیں ان کی سب سے بڑی اہمیت یہ ہے کہ اس میں صرف ہماری خبر نہیں چھپتی, اس میں ہمارا پرسپیکٹیو بھی چھپتا ہے اور یہ سب سے امپارٹنٹ بات ہے. یعنی مثال کے طور پر دہشت گردی کے حوالے سے خبر, تو دہشت گردی کے حوالے سے خبر خیبر پختونخوا کی وہ آپ کو انٹرنیشنل اخبار میں ملے گی, وہ آپ کو نیشنل اخبار میں ملے گی, لیکن انٹرنیشنل اور نیشنل پرسپیکٹیو کے ساتھ. لوکل اخبار جو ہے اس کی بیوٹی یہ ہے کہ اس میں وہ خبر لوکل پرسپیکٹیو کے ساتھ چھپے گی. تو اس لیے مشرق یعنی اس بنیاد پر ہم کہتے ہیں کہ اہمیت والی صرف یہ بات نہیں, یہ ضرورت ہے. ہماری ضرورت ہے کہ ہمارا اپنا میڈیا ہو, بے شک وہ کسی بھی زبان میں ہو, بے شک وہ پشتو میں ہو, وہ اردو میں ہو, وہ انگریزی میں ہو, لیکن اس کی اونرشپ یہاں کی ہو, اس میں کام کرنے والے لوگ یہاں کے ہوں اور اس میں جتنی چیزیں چھپتی ہیں تو وہ یہاں لوکل پرسپیکٹیو کے ساتھ اس میں چھپتی ہیں. تو ایک امپارٹنٹ بات مشرق کے حوالے سے یہ ہے. دوسری بات یہ کہ مشرق اب وہ اخبار ہے جو اخبار کے زمرے سے نکل کے ایک ادارے کی شکل اس نے اختیار کر لی ہے. یہ اتنی اس کی بڑی تاریخ ہے کہ اب یہ ایک ادارہ ہے. یعنی کبھی فرنٹیئر پوسٹ بھی اس لیول کا تھا تو ہم دیکھتے تھے کہ فرنٹیئر پوسٹ جو ہے وہ نیشنل اور انٹرنیشنل لیول کے جرنلسٹوں کے لیے ایک لانچنگ پیڈ ہوا کرتا تھا. ہر بڑے صحافی جو ہے اس نے اپنے کریئر کا آغاز فرنٹیئر پوسٹ سے کیا تھا, اور صرف جرنلسٹ نہیں بلکہ بیوروکریسی میں بھی جتنے لوگ جاتے تھے ہمارے صوبے سے تو انہوں نے کسی نہ کسی کیپیسٹی میں. مشرق میں بھی یہی ہے کہ مشرق نے یہاں پر یوتھ کو یا ینگ جو پروفیشنل ہے ان کو ایک پلیٹ فارم مہیا کیے رکھا شروع سے, کہ لوگ صحافتی پروفیشن کا آغاز جب کرتے ہیں تو مشرق میں چلے جاتے ہیں, وہاں پر کام کرتے ہیں, تو ان کا کام مارکیٹ میں جب نظر آتا ہے تو پھر اس سے ایک جمپ لگا کے نیشنل اور پھر انٹرنیشنل میڈیا میں چلے جاتے ہیں. تو میرے خیال میں یہ اہمیت صرف نہیں, یہ ضرورت ہے, اور میرے خیال میں
مشرق اخبار کافی حد تک اس ضرورت کو پورا کرتا ہے۔ ناظرین اج ساڈے مشرق تانوں سینکڑاں دی تعداد وچ اخبارات تے رسائل مل جسن، لیکن انہاں تمام اخبارات نے اسی مشرق سی جنم لیتا تے اس ادارے دی صحافت دا فیض لینے والے صحافی اج بھی انہاں اخبارات وچ کم پہ کر دے۔ اس چکار عوام دے چکار جے جڑا اس دا ہر ایڈیشن جڑا ہے اس دا چاہے دینی ایڈیشن ہے چاہے نیوز لنک ہے چاہے انویسٹیگیشن ہے اس سارے ایڈیشنل اظہار جتنی محنت کیتی جاندی ہے بڑا مشکل ہے یہی وجہ کہ الحمدللہ اج مشرق دی سرکولیشن جڑی اتنی ٹاپ تے اظہار ہے اتنے اخبارات پورے صوبے دے کار آلموسٹ اخبارات ختم ہو گئے اتنی گھٹ تعداد ہے کہ میں بیان نہیں کر سکتا لیکن مشرق اج تک بیٹھا ہے کیوں بیٹھا ہے اس دی یہی وجہ نا کہ اس نے بڑی صاف ستھری صحافت کیتی اس اظہار ایاز بادشاہ دا بہت بڑا کردار ہے اس نے ایک زمانے نے کر یہ فیصلے کیتے ہیں کہ اسی کہنے ہیں کہ کس طرح چل سو لیکن وہ چلے دینی ایڈیشن انہوں نے انٹروڈیوس کروایا اسی سوچنے کہ دینی ایڈیشن لیکن چلے اس نے مڈ ویک جڑا کروایا چلے بعد ایک اجیا وقت بھی شبیر صاحب آیا ہے کہ دوسرے اخبارات نے سانو کاپی کیتے اج بھی میں چیلنج دینے گھر کروں کہ اسی کوئی ایک جی چیز چاہ نہیں سانو تے بی بی سی جڑے بڑے بڑے نشریاتی ادارے انہوں نے کوٹ کیا کہ مشرق جی رپورٹ ریسنٹلی سانے انہوں نے ایک خبر چلائی ہے اس دے کہ نمس کے پرویز خٹک نے بدلہ لے لیا اس دے تسی دیکھو اے اروائے دے شکار کاشف آبازی کرنے کہ پشاور دا لیڈنگ اخبار ہے اس نے سانے بڑی صاف ستھری صاف اسی وجہ نے ساڑیاں مشرق دیا جڑا عوام دے شکار یہ وجہ کہ ہر قسم کے کرائسس دا مقابلہ اس نے کیتے تے اج الحمدللہ دوسری یہ سب سے بڑی یہ کہ اسی روزانہ دی بنیاد دیتے ہیں ایز بادشاہ دی قیادت دے کر روزانہ دی بنیاد اخبار دے انالیسس کر یہی وجہ ساری سٹریٹ صحافت دی میدان وچ بہت زیادہ اخبارات آئے تے گئے لیکن مشرق اج بھی اسی طرح ایک مقبول تے پسندیدہ اخبار سمجھا جاندا وے۔ ناظرین روزنامہ مشرق اپنی غیر جانبدارانہ صحافت دی وجہ نال پورے خیبر پختونخوا چ ایک مقبول اخبار ہے۔ اس دی مقبولیت دا اندازہ اس گل نال لا سکنے آ کہ جڑے پالیسی میکرز ہن فیصلہ ساز ہن انہاں چ اے اخبار اپنا ایک اثر رکھ دے۔ خیبر پختونخوا چ اس وقت اس اخبار سی سب سے زیادہ سرکولیشن ہے۔ ناظرین وزیراعظم دے ٹیبل سے لے کے ایک عام تاجر تک ایک عام کاری تک ہر بندہ اس اخبار نو پسند کردا ہے۔ ناظرین مشرق جتھے ایک صوبے دا مشہور اخبار ہے جے لوگ زیادہ پسند کر دین اس دے مقابلے وچ بڑے اخبارات آئے وڈے وڈے نام آئے انہوں نے کوشش کی تھی کہ مشرق نو کسی طریقے نال توڑا جاوے لیکن ناظرین پچھور تے پورے صوبے خیبر پختونخوا دے لوگاں وچ اج بھی مشرق پسند کیتا جاندا ہے۔ اس دی وجہ یہی ہے کہ مشرق نے ہمیشہ غیر جانبدارانہ صحافت کیتی ہے ہمیشہ اپنے قارئین دی پسند تے ناپسند دا خیال کیتا ہے۔ یہ بھی وجہ ہے کہ سخت دور کہ جتھے میڈیا نو خصوصی طور پہ اخبارات نو بے پناہ مسائل ہیں لیکن اج دے سخت ترین دور بھی مشرق بے پناہ مقبول تے سب سے زیادہ پسند کیتا جانے والا اخبار ہے۔ مشرق اخبار وزیراعظم دی میز سے لے کے ایک عام کاری دے کار تک موجود ہے۔ اس دی وجہ ہے کہ اس اخبار نے اپنے نام نو تے معیار نو زندہ رکھا ہے۔ مشرق دی سٹرینتھ غیر جانبدار صاحب سانے کدی بھی ضرورت صحافت نہیں کی اگر اج مشرق دے ایک نام ہے ایک مقام ہے شبیر جان سانے گورنمنٹ دا مقابلہ ہے گورنمنٹ نے اشتہار بند کر چھوڑے لیکن انہوں نے ایاز بادشاہ نے اپنے اصولوں نے تو کمپرومائز نہیں کیتا۔ سرکاری اور نجی دفاتر یونیورسٹی سکول کالجز تاجر برادری الغرض سب اس اخبار دی صحافت دے دل دادا
طالب علم اج بھی اس اخبار نو اپنی معلومات دے حصول دے ذریعہ سمجھدے ڈپارٹمنٹ میں جب بھی نیوز پیپر دیکھتی ہوں تو زیادہ کوشش ہوتی ہے کہ مشرق کا نیوز پیپر دیکھوں کیونکہ ان کے لکھنے کا سٹائل بھی سب سارے نیوز پیپر سے بہت زیادہ چینج ہے اور ان کے کالم اور لڑکیوں کے لیے اسپیشلی میگزین کا وہ جو پیج ہے تو وہ بھی بہت زیادہ ڈفرینٹ ہے ایک خبر اگر ایک نیوز پیپر میں آتی ہو تو وہ اور اگر دوسرے میں تو مطلب ایک دوسرے سے بہت زیادہ چینج ہوتی ہے تو مشرق کا بہت زیادہ ہوتا ہے اور سارے لوگ تقریباً مشرق کا ہی نیوز پیپر دیکھتے ہیں مشرق اخبار کی جو نیوز ہیڈ لائنس ہے اور سب ہے وہ فیکٹس اینڈ فگرس بہت اچھی طرح اس میں ایکسپلین کی ہوتی ہے اور اصل میں جو مجھے زیادہ تر پسند ہے نا وہ ان کی کالم نگار بہت فرسٹ کلاس رائٹنگ کرتے ہیں بہت اچھے اچھے کالم لکھتے ہیں ان کا لکھنے کا سٹائل ہی الگ ہے جو کہ میں بہت زیادہ امپریس ہوں اس لیے میں مشرق اخبار بہت زیادہ دیکھتا ہوں اخبار میں میں صرف مشرق اخبار پڑھتا ہوں اور ہمارے ڈپارٹمنٹ میں ڈیلی آتا ہے اور یہاں پر لگے ہوئے آپ دیکھ سکتے ہیں اور میں مشرق اخبار ڈیلی پڑھتا ہوں اگر ایک دن میں مشرق اخبار کو مس کر دوں تو میں ایک دن ویٹ بھی کرتا ہوں اس کے لیے تاکہ میں مشرق اخبار دیکھ سکوں بجائے کہ کسی دوسرے اخبار کے بجائے مشرق اخبار یہ ایک ایسی اخبار ہے جو دوسروں سے بہت مختلف ہے ڈفرینٹ ہے مطلب اس میں جو نیوز آتے ہیں اتھینٹک ہے مشرق اخبار کو ہی پڑھتے ہیں یہ دیکھ سکتے ہیں یہاں پر لگے ہوئے ہیں کیونکہ اس کے ہیڈ لائنس اس کے ہر ایک چیز جو ہم سیکھتے ہیں وہ ہر ایک اس میں موجود ہے مطلب اگر سپورٹ سیکشن دیکھا جائے اگر ہیڈ لائنز دیکھا جائے سپورٹ سیکشن دیکھا جائے ناظرین گزشتہ 53 سالہ سی مشرق نے اس خطے غیر جانبدار صحافت تے اس خطے دے لوگاں دے مسائل نو حل کرنے تے انہاں مسائل نو حکام بالا نو پہنچانے چ اپنا بہترین کردار ادا کیتا مشرق اخبار دے اس سفر نو جاری و ساری رکھنے چ اج مشرق ٹی وی بھی اس سفر چ شامل ہو گیا تے مشرق پرنٹ صحافت دے نال نال الیکٹرانک میڈیا تے بھی اپنا بہترین کردار ادا پہ کر دے تے اج مشرق گروپ ایک مضبوط تناور درخت دی شکل اختیار کر گیا 53 سالہ سی مشرق ایک کامیاب اخبار ہے تے اس دی ایوی وجہ وے کہ سفر وچ مشرق نو اجے بہترین رہبراں دا ساتھ ملا جس نے اس ادارے نو ترقی تے بلندیاں دے سفر تے لے گیا تے رب کریم دی بارگاہ وچ دعا وے کہ کامیابیاں تے کامرانیاں دا اے سفر اسی طرح جاری و ساری رہے تے مشرق گروپ اسی طرح نبیاں دے اس پیشن نو لوگاں دے حقوق تے خطے دی ترقی واسطے جاری و ساری رکھے